जाके सोवांगे। रोड दा हाल देखो कितना खराब होया आ रोड दा, इन्ना बुरा हाल होया ना हाईवे दा। गाड़ी नूं किथे ट्रक किथे आ लो भी स्नो देखो। हाँ जी सत श्री अकाल जी सारिਆਂ ਦਾ ਵੈਲਕਮ ਬੈਕ। ਆਪਾਂ ਆ ਗਏ ਆ ਵਾਪਸ ਅੱਜ ਕੰਮ ਤੇ। ਗਿੱਲਾ ਹੋ ਗਿਆ ਯਾਰ, ਬਾਹਰ ਪੈਂਦਾ ਪਿਆ ਮੀਂਹ ਤੇ ਆਪਾਂ ਇੱਥੋਂ ਨਿਕਲਣ ਲੱਗੇ ਆ। ਆਪਣੇ ਕੋਲ ਆਇਆ ਛੋਟਾ ਜਿਹਾ ਗੇੜਾ, ਛੋਟਾ ਮਤਲਬ 1800 ਮਾਈਲ ਦਾ, 1800 ਮਾਈਲ ਜਾਣਾ 1800 ਮਾਈਲ ਆਉਣਾ। ਇੱਥੇ ਨੂੰ 1800 ਵੀ ਨਹੀਂ 1790 ਗਿਆ। ਤੇ ਆਪਾਂ ਲਾਉਣਾ ਮੰਡੇ ਸਵੇਰੇ ਲੋਡ, ਮੰਡੇ ਟਿਊਜ਼ਡੇ ਸਵੇਰੇ ਲੋਡ ਤੇ ਲਾ ਕੇ ਚੱਕ ਕੇ ਉੱਥੇ ਹੀ ਲੱਗ ਗਈ, ਚੱਕ ਚੁੱਕ ਕੇ ਤੇ ਘਰ ਨੂੰ ਵਾਪਸੀ। ਤੇ ਹੁਣ ਮੈਂ ਟਰੱਕ 'ਚ ਬੈਠਾ, ਰੋਟੀ ਪਾਣੀ ਰੱਖ ਲਿਆ ਦਵਾ ਦਵ। ਉਹ ਪਾਣੀ ਪੂਣੀ ਪਿਆ, ਪਾਣੀ 'ਚ ਹਜੇ ਵਾਧੂ ਆ, ਸੋ ਲੋੜ ਨਹੀਂ ਆ। ਉਹ ਪਿਛਲਾ ਬੰਦ ਕਰ ਦਿਆ ਮੈਂ। ਟਾਇਰ 'ਚ ਹਵਾ ਵੀ ਚੈੱਕ ਕਰ ਲਈ ਆ, ਮੈਂ ਬਾਈ ਹੋਣਾ ਤੋਂ ਗੇਜ ਲੈ ਲਈ ਸੀਗੀ ਤੇ ਸੈੱਟ ਆ। ਮੈਂ ਆਪਣੀ ਲਿਆਉਣੀ ਭੁੱਲ ਗਿਆ। ਸੋ ਹੁਣ ਆਪਾਂ ਕੀ ਕਰਨਾ ਆ, ਇੱਥੋਂ ਨਿਕਲਣਾ, ਟ੍ਰੇਲਰ ਹੁੱਕ ਕਰਨਾ ਆ। ਮੇਰਾ ਪਹਿਲਾਂ ਹੋਰ ਕਿਤੇ ਦਾ ਟ੍ਰਿਪ ਸੀਗਾ, ਮੇਰਾ ਟ੍ਰਿਪ ਖੜੇ ਪੈਰ ਚੇਂਜ ਹੋਇਆ ਆ। ਮੈਂ ਪਹਿਲਾਂ ਡੈਲਸ ਜਾਣਾ ਸੀਗਾ, ਡੈਲਸ ਤੋਂ ਮੇਰਾ ਟ੍ਰਿਪ ਚੇਂਜ ਹੋ ਗਿਆ। मैनीसोटा ਆਪਾਂ ਜਾਣਾ। मैनीसोटा ਇੱਥੋਂ ਹੈਗੀਆਂ 1790 ਮੀਲਾਂ। ਸੋ ਉੜਤੇ ਹੀ ਜਾਏंगे, ਉੜਤੇ। ਅਜੇ ਮੇਰੇ ਕੋਲ ਪੇਪਰ ਵਰਕ ਹੈ ਨਹੀਂਗਾ, ਪੇਪਰ ਵਰਕ ਆਪਾਂ ਅੱਗੇ ਜਾ ਕੇ ਫੜਾਉਣ ਆਊਗੇ, ਇੱਥੇ ਫੜਾਂਗੇ। ਤੇ ਚਲੋ ਫਿਰ ਦਬਾ ਦਬ ਟ੍ਰੇਲਰ ਹੁੱਕ ਕਰੀਏ ਤੇ ਇੱਥੋਂ ਨਿਕਲੀਏ। ਲਓ ਵੀ ਮਿੱਤਰੋ ਪਿਆਰੇ, ਬਾਰਡਰ ਜੀ ਟੱਪ ਲੈਣੇ ਆਪਾਂ। ਓਕੇ ਤੇ ਆਪਾਂ ਤੁਰ ਪਏ ਆ ਬਾਰਡਰ। 11 ਮਿੰਟ ਲੱਗੇ। ਪਰਸ ਵਾਲੇ ਨੇ ਐਕਸਰੇ ਥਰੂ ਕੱਢਿਆ, ਮੈਨੂੰ ਕਹਿੰਦਾ ਐਕਸਰੇ ਥਰੂ ਜਾਣਾ ਪੈਣਾ ਤੈਨੂੰ। ਮੈਂ ਕਹਿੰਦਾ ਫਰੂਟ ਹੈਗੇ ਤੇਰੇ ਕੋਲ? ਮੈਂ ਕਿਹਾ ਨਹੀਂ, ਮੈਂ ਕਿਹਾ ਰੋਟੀ ਆ ਨਾ। ਨੇਹਾ ਮੈਨੂੰ ਕਹਿੰਦੀ ਵੀ ਸੀ ਐਪਲ ਲੈ ਜਾ, ਜੇ ਕਿਤੇ ਲੈ ਆਉਂਦਾ ਨਾ ਇਹਦੇ ਮੈਨੂੰ ਬਾਹਰ ਕੱਢ ਲੈਣਾ ਸੀ, ਆਪਾਂ ਲੈ ਕੇ ਨਹੀਂ ਆ ਸਕਦੇ ਨਾ। ਤੇ ਮੈਂ ਕਿਹਾ ਮੇਰੇ ਕੋਲ ਤਾਂ ਰੋਟੀ ਆ ਨਾ। ਉਹ ਰੋਟੀ ਯੂ ਈਟ ਲਾਈਕ ਦਿਸ। ਮੈਂ ਕਿਹਾ ਯਾਰ ਨਾ, ਫਿਰ ਕਹਿੰਦਾ ਨਾਲ ਕੀ ਆ? ਮੈਂ ਕਿਹਾ ਸਬਜ਼ੀ ਹੈ ਨਾ, ਮੈਂ ਮਤਲਬ ਵੈਜੀਟੇਬਲ ਮੈਂ ਕੁੱਕਡ ਕੀਤੇ ਆ। ਕਹਿੰਦਾ ਉਹ ਨਾਈਸ। ਕਹਿੰਦਾ ਆਈ ਹੈਡ ਵਨ ਫਰੈਂਡ, ਕਹਿੰਦਾ ਉਹਦੇ ਨਾਲ ਮੈਂ ਉਹਨਾਂ ਦੇ ਘਰੇ ਗਿਆ ਸੀ, ਉਦੋਂ ਮੈਂ ਖਾਧੀ ਸੀਗੀ। ਸੋ ਉਹ ਇੱਦਾਂ ਰੋਟੀ ਖਾਂਦੇ ਸੀਗੇ। ਸਾਡਾ ਸਿਮਿਲਰ ਟੋਟੀਲਾ ਜਿਹੜਾ ਹੁੰਦੀ ਆ ਉਹਦੇ ਵਰਗਾ ਹੁੰਦਾ ਨਾ। ਮੈਂ ਕਿਹਾ ਹਾਂ ਉਹੀ ਆ। ਮੈਂ ਕਹਿੰਦਾ ਓਕੇ ਚੱਲ, ਕਹਿੰਦਾ ਐਕਸਰੇ ਥਰੂ ਚੱਲ ਜੀ, ਫਿਰ ਤੂੰ ਗੁੱਡ ਟੂ ਗੋ ਆ। ਤੇ ਨਾਲੇ ਕਹਿੰਦਾ ਇੰਜੋਏ ਯੋਰ ਰੋਟੀ। ਮੈਂ ਕਿਹਾ ਯਾ ਸ਼ਿਓਰ ਆਈ ਵਿਲ। ਕਹਿੰਦਾ ਹੁਣੀ ਭੁੱਖ ਲੱਗ ਗਈ ਉਹ ਰੋਟੀ ਦਾ ਨਾਂ ਲੈ ਕੇ। ਪਰ ਆਪਾਂ ਜੇ ਕੌਫੀ ਕੂਫੀ ਪੀਂਦੇ ਆ, ਸੈੱਟ ਹੁੰਦੇ ਆ। ਤੇ ਆਪਣਾ ਕੋਸਕੋ ਦਾ ਲੋਡ ਭਾਰਾ ਬਾਈ। ਲੋਡ ਪਤਾ ਕਿੱਦਾਂ ਆ ਹੁਣ, ਵੇਟ ਪਤਾ ਕਿੱਦਾਂ ਸੈੱਟ ਆਇਆ ਆ। ਮੂਹਰੇ ਹੈਗਾ ਆ ਇਸ ਵੇਲੇ 12200, ਡਰਾਈਵ ਐਕਸਲ ਤੇ ਹੈਗਾ ਆ 32800। ਸਭ ਤੋਂ ਪਿੱਛੇ ਵੇਟ ਹੈਗਾ ਆ 31000 ਕੁਛ ਹੈ ਨਾ। ਮਤਲਬ ਫੁੱਲ ਆ, ਚੜਾਈਆਂ ਤੇ ਚੂਕਦੇ ਹੀ ਜਾਣਾ ਹੌਲੀ ਹੌਲੀ। ਤੇ ਮੇ ਵੀ ਆਪਾਂ ਨੂੰ ਸਨੋ ਮਿਲੇ, ਸਨੋ ਮਿਲਣੀ ਆ, ਪਰ ਲੋਡ ਭਾਰਾ ਆ। ਉਹ ਵਾਲੇ ਲੋਡ ਨਾਲ ਚੰਗਾ ਆ। ਤੇ ਬਾਈ ਮੈਂ ਟਿਕਟੌਕ ਤੇ ਨਾ ਉਹ ਵੀਡੀਓ ਪਾਈ ਹੈ ਨਾ, ਓ ਮਾਈ ਗੁੱਡਨੈਸ ਯਾਰ, ਲੋਕੀ ਆਪਸ ਚ ਲੜਨ ਲੱਗੇ ਹੋ ਆ ਸੱਚੀ। ਮਤਲਬ ਕਮੈਂਟਾਂ ਜੀ ਇੱਕ ਦੂਜੇ ਨਾਲ ਫਸੀ ਜਾਂਦੇ। ਮੇਰਾ ਦਿਲ ਕਰਦਾ ਵੀਡੀਓ ਡਿਲੀਟ ਕਰ ਦਵਾਂ, ਉੱਥੇ ਵਿਊ ਬਹੁਤ ਆਏ ਨਾ। ਤੇ ਆਪਸ ਚ ਲੜੀ ਜਾਂਦੇ। ਕੋਈ ਮੈਨੂੰ ਕਹਿੰਦਾ ਤੂੰ ਵੀਡੀਓ ਬਣਾ ਰਿਹਾ, ਪੁਲਿਸ ਨੂੰ ਫੋਨ ਕਰ। ਉਹ ਮੈਂ ਕਿਹਾ ਭਰਾਵਾ ਪੁਲਿਸ ਨੂੰ ਫੋਨ ਕੀਤਾ। ਤੇ ਮੈਂ ਕਿਹਾ ਮੈਂ ਉਹਦੇ ਨਾਲ ਪੂਰੀ ਵੀਡੀਓ ਨਹੀਂ ਦੇਦੇ, ਆਪਣੀ ਸ਼ਿਟ ਸੁਜੈਸ਼ਨ ਦੇਣ ਲੱਗ ਪਏ ਨਾ। ਤੇ ਥੱਲੇ ਆਪਣੇ ਦੇਸੀ ਆ ਜਿਹੜੇ, ਜੇ ਗੋਰਾ ਕੋਈ ਕਮੈਂਟ ਕਰਦਾ ਦੁਆਲੇ ਹੋਇਓ ਆ ਕੇ। ਉਹਨੇ ਨਾ ਕਹਿੰਦਾ ਉਹਦੇ ਨਾਲ ਰਿਹਾ। ਤੇ ਮੈਂ ਇੱਕ ਨੂੰ ਕਮੈਂਟ ਕੀਤਾ, ਮੈਂ ਕਿਹਾ ਅਸੀਂ 2 ਇੰਡੀਅਨ ਸੀਗੇ, ਜੇ ਤੁਸੀਂ ਗਲਤ ਕਹਿ ਰਹੇ ਆ। 2 ਇੰਡੀਅਨਸ ਨੇ ਬਚਾਇਆ ਉਹਨੂੰ ਤੇ ਕਾਫੀ ਡੋਲ ਲਿਆ। ਉਹ ਮਹਿੰਗੀ ਟੀ-ਸ਼ਰਟ ਖਰਾਬ ਹੋ ਗਈ। ਤੇ ਮੈਂ ਕਿਹਾ ਇਹ 2 ਇੰਡੀਅਨ ਨੇ ਬਚਾਇਆ ਹੈ ਨਾ। ਬਾਈ ਹਿੰਦੀ ਬੋਲਦਾ ਸੀਗਾ ਉਹ ਵਾਲਾ। ਤੇ ਮੈਂ ਕਿਹਾ ਜਿਹੜਾ ਗੋਰਾ ਸੀ ਨਾ, ਉਹ ਥੱਲੇ ਖੜ ਕੇ ਦੇਖਦਾ ਪਿਆ ਸੀ ਸ਼ੋਅ ਕੀ ਚੱਲ ਕੀ ਰਿਹਾ ਆ। ਉਹਨੇ ਬੰਦੇ ਨੇ ਇੱਕ ਵੀ ਹੈਲਪ ਨਹੀਂ ਕੀਤੀ ਹੈ ਨਾ। ਤੇ ਇਹ ਏਦਾਂ ਲੱਗੇ ਇੱਕ ਦੂਜੇ ਦੀ ਖੇ ਕਰਨ ਨੇ, ਤਾਂ ਹਾਸਾ ਆਉਂਦਾ ਪਿਆ। ਮੈਂ ਕਿਹਾ ਦੇਖਦੇ ਆ, ਕੋਈ ਨਹੀਂ ਚੱਲੀ ਜਾਂਦੇ ਜੋ ਚੱਲਦਾ। ਉੱਤੇ ਪਤਾ ਨਹੀਂ 200 ਸ਼ੇਅਰ ਵੱਜੇ ਆ ਵੀਡੀਓ ਤੇ 180 ਲਾਈਕ ਆ, ਤੇ ਸੇਵ ਵੀ ਹੋ ਰਹੀ ਆ, ਸਾਰਾ ਕੁਝ ਹੋ ਰਿਹਾ, ਬੜਾ ਮਜ਼ਾ ਆ ਰਿਹਾ। ਬਾਕੀ ਵੀਡੀਓ ਤੇ ਨਹੀਂ ਇੱਦਾਂ ਹੁੰਦਾ, ਕਦੀ ਹੁੰਦਾ ਇੱਦਾਂ ਦੀਆਂ ਤੇ ਹੋਏ ਤਾਂ ਜਨਤਾ ਨੂੰ ਚਾਹੀਦਾ ਮਸਾਲਾ, ਹੋਰ ਕੁਛ ਨਹੀਂ ਆ। ਮਸਾਲਾ ਚਾਹੀਦਾ ਜਨਤਾ ਨੂੰ। ਮੈਂ ਬਾਈ ਆਹ ਗੱਲ ਕਰਦਾ ਸੀ, ਆਹ ਦੇਖੋ ਹੁਣ ਹਾਈਵੇ ਆ ਨਾ, ਡਬਲ ਹਾਈਵੇ ਆ। ਭਾਵੇਂ ਦਾਰੂ ਪੀਤੀ ਹੋਵੇ, ਜਿਹੜਾ ਮਰਜ਼ੀ ਹੋਵੇ, ਸਾਰਾ ਰੋਡ ਤਾਂ ਵੱਖਰੇ ਹੈਗੇ ਆ ਨਾ। ਉਧਰੋਂ ਕੋਈ ਇੱਧਰ ਆ ਸਕਦਾ ਨਾ ਇੱਧਰੋਂ ਕੋਈ, ਜਾਂ ਗੱਬੇ ਇੱਦਾਂ ਮਿਡਲ ਵਿੱਚ ਹੀ ਫਸ ਜਾਂਦਾ ਬੰਦਾ ਨਾ। ਉਹ ਤਾਂ ਵੱਖਰੀ ਗੱਲ ਹੈ, ਤੇਜ਼ ਹੋਵੇ ਜ਼ਿਆਦਾ ਜਾਂ ਕੁਛ ਹੋਵੇ ਫਿਰ ਤਾਂ ਚਲੋ ਬੰਦਾ ਆਈ ਜਾਂਦਾ ਇੱਧਰਲੀ ਸਾਈਡ। ਪਰ ਯਾਰ ਕੈਨੇਡਾ ਸੱਚੀ ਮੈਂ ਨਾ ਦੂਜਾ ਚਾਂਸ ਹੋ ਗਿਆ ਆ। ਸੋ ਮੈਨੂੰ ਡਰ ਲੱਗਦਾ ਹੁਣ, ਪਤਾ ਨਹੀਂ ਕਾਹਤੋਂ ਦੂਜਾ ਚਾਂਸ। ਇੱਦਾਂ ਪਹਿਲਾਂ ਮੇਰੇ ਨਾਲ ਟੋਰਾਂਟੋ ਹੋਇਆ ਸੀਗਾ, ਟੋਰਾਂਟੋ ਤੋਂ ਉਹਨਾਂ ਹੀ ਸਨੋ ਦੇ ਵਿੱਚ ਉਦੋਂ ਹੋਇਆ ਸੀ। ਦੂਜਾ ਚਾਂਸ ਆ ਕੱਲ ਤੁਸੀਂ ਦੇਖ ਹੀ ਲਿਆ ਸਾਰਿਆਂ ਨੇ ਕੀ ਹੋਇਆ ਮੇਰੇ ਨਾਲ। ਪਰ ਬਾਬਾ ਜੀ ਮਿਹਰ ਰੱਖਿਆ ਸੀ,
ਆਪਣੇ ਵੱਲੋਂ ਹੀ ਉਹਨੂੰ ਬਚਾ ਲਿਆ, ਸਾਰਾ ਕੁਝ ਕੀਤਾ ਜੋ ਅਸੀਂ ਕਰ ਸਕਦੇ ਹੀ ਹੈ ਨਾ। ਪਰ ਲੋਕਾਂ ਨੇ ਤਾਂ ਫਿਰ ਵੀ ਗਾਲਾਂ ਕੱਢਣੀਆਂ, ਲੋਕੀ ਐਵੇਂ ਗਲਤ ਬੋਲੀ ਜਾਂਦੇ ਕਈ ਤਾਂ। ਲੋ ਵੀ ਆਪਾਂ ਸਨੋਕਾਮੀ ਪਾਸ ਤੇ ਪਹੁੰਚ ਗਏ ਆ। ਇੱਥੇ ਸਕੀ ਕਰਦੇ ਆ, ਉੱਥੇ ਆ, ਪਰ ਮੀਂਹ ਪੈ ਰਿਹਾ, ਟੈਂਪਰੇਚਰ ਇੱਥੇ ਉੱਪਰ ਗਿਆ ਆ। ਸੋ ਸਕੀ ਮੇਰੇ ਖਿਆਲ ਨਾਲ ਤਾਂ ਬੰਦ ਹੋ ਗਈ ਆ ਹੁਣ ਇਸ ਵੇਲੇ। ਸੋ ਪਰ ਉੱਦਾਂ ਇੱਥੇ ਹੁਣ ਟਾਈਮ ਹੋ ਗਏ 8 ਵੱਜ ਗਏ। ਓਏ ਤੁਹਾਡੇ ਮੇਰਾ ਤਾਂ ਯਾਰ ਟਾਈਮ ਵੀ ਗਲਤ ਆਏ ਤੱਕ ਮੈਂ ਟਰੱਕ ਦਾ ਟਾਈਮ ਨਹੀਂ ਸਹੀ ਕੀਤਾ, ਮੈਨੂੰ ਹਰ ਟਾਈਮ ਭੁਲੇਖਾ ਪੈ ਜਾਂਦਾ ਇਹਦਾ। ਜੀ ਬਾਈ ਕਿੱਦਾਂ ਜੀ? ਬਾਈ ਇੰਨੀ ਨੀਂਦ ਆ ਰਹੀ ਸੀਗੀ ਹੈ ਨਾ, ਮੈਂ ਮਸੂਲੇ ਵੀ ਨਹੀਂ ਪਹੁੰਚਿਆ। ਮਸੂਲੇ ਕੀ ਮੰਟਾਨਾ ਦੇ ਬਾਰਡਰ ਤੋਂ 30 ਮੀਲ ਲੱਗ ਗਿਆ ਆ, ਤੇ ਇੱਥੇ ਪੰਪ ਕੋਈ ਹੈ ਨਹੀਂਗਾ। ਤੇ ਮੈਂ ਸਟਾਪਸ ਇੱਕ ਨਾ ਲਾਈਟ ਇੱਕ ਮਿੰਟ ਹੁਣ ਸਟਰੀਟ ਪਾਰਕਿੰਗ, ਇੱਥੇ ਸਟਾਪ ਸਾਈਨ, ਮੈਂ ਹਾਈਵੇ ਦੇ ਉੱਤੇ ਹੀ ਰੋਕ ਮਤਲਬ ਐਗਜ਼ਿਟ ਕੱਢ ਕੇ ਉੱਥੇ ਰੋਕ ਲਿਆ ਆ, ਕਿਉਂਕਿ ਚੱਲ ਹੀ ਨਹੀਂ ਰਿਹਾ ਇਹ ਟਰੱਕ। ਮੈਂ ਪੰਗਾ ਲੈਣਾ, ਮਾੜੀ ਇੱਕ ਝੋਕ ਲੱਗੀ ਫਿਰ ਨਾਲ ਹੀ ਖਿੱਚ ਲਿਆ। ਮੈਂ ਕਿਹਾ ਹੁਣ ਸੋਈਏ। ਟਰੱਕ ਆਪਣਾ ਸੇਫ ਪਾਰਕ ਆ, ਬੰਦ ਕਰਕੇ ਮੈਂ ਰੋਟੀ ਖਾ ਕੇ ਤੇ ਸੌਣ ਲੱਗਾ। ਸਵੇਰੇ ਤੁਹਾਨੂੰ ਮਿਲਦੇ ਹਾਂ, ਚੰਗਾ ਫਿਰ ਬਾਏ ਬਾਏ। 10 ਘੰਟੇ ਆਰਾਮ ਨਾਲ ਸਲੀਪ ਪਾ ਕੇ ਫਿਰ ਉੱਠਦੇ ਹਾਂ। ਫਿਰ ਇੱਥੋਂ ਆਪਾਂ ਕੱਲ ਪਹੁੰਚ ਜਾਣਾ, ਲੋਡ ਲਾ ਦੇਣਾ ਪਰਸੋਂ ਸਵੇਰੇ। ਤੇ ਠੀਕ ਆ ਗਾਈਸ, ਬਾਏ ਬਾਏ। ਰੋਟੀ ਖਾਣਾ ਪਿਆ ਆ ਰੱਖੀ ਆ, ਇੱਕ ਮਿੰਟ ਰੁਕੋ ਯਾਰ। ਇਹ ਹੈਗੀ ਆ ਘੀਆ ਤੇ ਦਾਲ ਇਕੱਠੀ ਪਾ ਕੇ ਸੁੱਕੀ ਜੀ ਬਣਾਈ ਆ, ਤੇ ਉੱਤੇ ਪਾਇਆ ਦੇਸੀ ਘੇ। ਘੈਂਟ ਨਜ਼ਾਰਾ ਆਉਣਾ ਆ। घर का देसी क्या बनाया देखो गाइस, बढ़िया है ना। घर पे बनाया है, घर पे मैंने नहीं, मेरी वाइफ ने। चलो फिर रोटी खाइए तो सोइए गाइस, सी यू इन द मॉर्निंग। आ की आ यार, सुता उठे हैं बाहर, स्नो पै रही है इन्नी। वो भी ला स्नो देखो कितनी पैंदी है। आप उठ चुके हैं, ट्रक का हाल देखो की बनया, सारा ही लिपड़िया पिया। चलो चलिए फिर, मेरे बाल गिले हो गए। ले भी उठ चुके हैं, निकलिए। तो मैं इतना उठिया बाहर, भैन खलारा ही पिया आ, इन्नी स्नो पैंदी पई है यार। पर है ना वैट स्नो आ, रोड ते नहीं टेकरी, मैल्ट हो जाती है। तो हुण आपां इत्थों निकलदे हां, मेरा टैंक हैगा अद्धा तेल दा, तो मैं इत्थे नहीं ब्रेक लाउणी। आपां चलदे हार्डिंग जाके ब्रेक मारांगे, उत्थे जाके ना करते हैं जुगाड़ में, ठीक है जी। चलो तुरिए। स्नो शीफून पे ही पई जाती आ, सारे इदा का हाल आ। आ की होया, हाईवे बंद, गाड़ी नू किथे ट्रक किथे आ? Where is the truck? अच्छा, oh shoot man, बहुत गंदा होया, बहुत गंदा। अच्छा बाकी हाईवे पिछे बंद करता, ते आ 2-3 नियाणे फस गए बेचारे इत्थे। आहो अच्छा थल्ले नूं इधरों ट्रैफिक मोड़ता आ। ओ यार बड़ा ही गंदा एक्सीडेंट होया, पर बंदा बच गया होना, ट्रक सही आ। लो ब्यूट आ गए, ब्यूट की हिल दे उत्ते आ यार। इत्थे तां टैंपरेचर डाउन गया आ, पर रोड सही आ, पानी चक हो रहा टायरां दे नाल। इत्थे हुण स्नो भी माड़ी माड़ी पै रही है यार। मैं रुकना आ, इत्थे वॉशरूम भी नहीं आ रहा कोई, पिछे मैं रुकिया नहीं, याद भुल गया। पर दरख्त देखो किन्ने प्यारे लग रहे आ, घैंट लगदा ना उदा मौसम सारा। ओह देख किद्दां स्नो आउंदा हुंदा, गारा ही आ गारा। भाई आप हार्डिन आ रहे अगे, मैनू आना ही पैना सी। इधर आप डीजल पवाउण आए हैं, तो स्नो बड़ी पई आ दोनों पासे, 94 ते भी ते 90 ते भी। सो हुण मैं कन्फ्यूज आ कि 94 थानी जावां कि 90 थानी जावां यार। मैनू पर हार्डिन तो जाना पैना तेल पवाउण। जे इधरों जाना, इधरों घट आए हैं कि आप सिंगल हाईवे ते जाना पैना आ। सो उधरों आप डबल हाईवे ते जा सकते हैं कि यार कोई समझ नहीं लग रहा। उधरों जो जाना नाले 70 मील भी ज़्यादा आ। सो इधरों जाना मैं 4:48 ते पहुँचना आ, उधरों जाना आ मैं 6 बजे पहुँचना आ। ओ माई गुडनेस, देखते हैं की करते हैं कि नहीं। अजे मेरा दिमाग कन्फ्यूजन जहा चक्कर आ गया सिर, देखते हैं नहीं भी 94 तो ही चलते हैं। हाल तो उधर भी मंदा आ, पर एटलीस्ट उधर डबल रोड हैगा आ, इधर नहीं तो सिंगल रोड ते चलना पैना यार। आई डिडंट एक्सपैक्ट दैट कि इन्नी स्नो मिलूगी अपन यार अज। चलो
ਕੋਈ ਨਹੀਂ ਬਾਈ। ਇੱਕ ਹੈਗਾ ਆਪਣੇ ਮੋਰੇ ਜਾਂਦਾ ਪਿਆ, ਉਹ 94 ਤੇ ਜਾਂਦਾ, ਕਹਿੰਦਾ ਉੱਧਰ ਵੀ ਬੁਰਾ ਹਾਲ ਆ, ਪਰ ਐਟਲੀਸਟ ਡਬਲ ਹਾਈਵੇ ਆ, ਟ੍ਰੈਫਿਕ ਤੁਰਿਆ ਆ। ਇਹ ਗੱਲ ਸੱਚੀ ਆ। ਇੰਨਾ ਬੁਰਾ ਹਾਲ ਹੋਇਆ ਨਾ ਹਾਈਵੇਆਂ ਦਾ। ਸੋ ਆਹ ਵਾਲੇ ਟਰੱਕ ਤੋਂ ਹਿਸਾਬ ਦਾ ਹੋਇਆ ਜੇ ਬਹੁਤ ਥੋੜਾ ਜਿਹਾ ਲਿਬੜਿਆ ਆ, ਤੇ ਇੰਨੇ ਜ਼ਿਆਦਾ ਹਾਈਵੇ ਤੇ ਬੁਰੇ ਹਾਲ ਆ। 212 ਤਾਂ ਮਤਲਬ ਬੰਦ ਤਰ੍ਹਾਂ ਹੀ ਆ, ਇੱਕ ਤਰ੍ਹਾਂ ਦਾ ਖਲਾਰਾ ਬਹੁਤ ਪਿਆ ਆ। 94 ਤੇ ਆਪਣੇ ਪੰਜਾਬੀ ਮੁੰਡੇ ਸੀਗੇ 2 ਹਨਾ, ਉੱਥੋਂ ਮੁੜ ਕੇ ਆਏ, ਕਹਿੰਦਾ ਇੰਨਾ ਮੰਦਾ ਹਾਲ, ਟਰੱਕ ਹੀ ਨਹੀਂ ਚੱਲ ਰਿਹਾ ਚੱਜ ਦਾ। ਸੋ ਹੁਣ ਅਸੀਂ ਦੋਨਾਂ ਨੇ ਆਪਸ 'ਚ ਸਲਾਹ ਕੀਤੀ, ਕਹਿੰਦਾ ਇਕੱਠੇ ਚੱਲਦੇ ਹਾਂ ਆਪਾਂ 90 ਥਾਣੀ ਚੱਲਦੇ ਹਾਂ ਜਿੱਥੇ ਤੱਕ ਜਾ ਹੁੰਦਾ ਆ। ਫਿਰ ਕਹਿੰਦਾ ਦੇਖ ਲਾਂਗੇ, ਐਟਲੀਸਟ ਸਾਥ ਹੋ ਜਾਊਗਾ ਨਾ, ਉਹ ਟੀਮ 'ਚ ਆ। ਮੈਂ ਕਿਹਾ ਮੇਰੇ ਕੋਲ ਜੀ ਬੁੱਕ ਪਈ ਹੈ, ਜਿੱਥੇ ਤੱਕ ਜਾ ਹੁੰਦਾ ਚੱਲਦੇ ਹਾਂ। ਹਾਈਵੇ ਜਲੂਸ ਨਿਕਲਿਆ ਪਿਆ ਆ ਇੱਧਰ, ਜਿਹੜਾ ਕੈਨੇਡਾ ਬਾਰਡਰ ਦੇ ਨਾਲ ਆ, ਉੱਥੇ ਸਾਰੀ ਸਨੋ ਵੀਰੀ ਆ। ਤੇ ਹੁਣ ਆਪਾਂ ਨੂੰ ਉਹਦਾ ਨਹੀਂ ਪਤਾ, ਉਹ ਦੇਖਦੇ ਆ। ਚਲੋ ਫੋਨ ਆਉਂਦਾ, ਮੈਂ ਚੱਕ ਲਾਂ। ਕਹਿੰਦੇ ਬਾਈ ਹੋਣੀ ਕਹਿੰਦੇ ਰੋਟੀ ਖਾਣੀ ਆ। ਮੈਂ ਕਿਹਾ ਮੈਨੂੰ ਵੀ ਟਾਈਮ ਦਿਓ, ਮੈਂ ਵੀ ਆਪਣਾ ਫਿਰ ਦੁੱਧ ਪੀ ਲੈਂਦਾ ਨਾ ਆਰਾਮ ਨਾਲ, ਬਿਸਕੁਟ ਖਾਂਦੇ ਆ। ਅੱਜ ਗੋਲਡ ਪਾਰਲੇ ਜੀ ਆਪਣੇ ਕੋਲ। ਯੈਸ ਗਾਇਜ਼, ਉਹ ਜਿਹੜੀ ਵੀਡੀਓ ਪਾਈ ਸੀਗੀ ਨਾ, ਉਹ ਲੋਕਾਂ ਨੇ ਇੰਨੀ ਸ਼ੇਅਰ ਕੀਤੀ, ਇੰਨੀ ਵਾਇਰਲ ਚੱਲ ਗਈ ਆ ਇੱਧਰ ਉੱਧਰ। ਮੈਨੂੰ ਸਾਰਾ ਬੈਡ ਫੀਲ ਵੀ ਹੁੰਦਾ, ਪਰ ਮੈਂ ਐਟਲੀਸਟ ਉਹ ਬੰਦੇ ਦੀ ਸ਼ਕਲ ਨਹੀਂ ਲਈ, ਉਹਦੀ ਕੰਪਨੀ ਦੇ ਨਾਮ ਨਹੀਂ ਲਿਆ। ਤੇ ਕਈ ਜਾਣੇ ਨਾ ਕਮੈਂਟ ਕਰ ਰਹੇ ਆ, ਤੂੰ ਹੱਸ ਰਿਹਾ ਆ। ਮੈਂ ਉਹਦੇ ਨਾਲ ਜਦੋਂ ਗੱਲ ਕਰਦਾ ਸੀ, ਮੈਂ ਨਾ ਇੱਕ ਕੋਰਸ ਕੀਤਾ ਵਿੱਚ, ਕਹਿੰਦਾ ਬੰਦੇ ਨੂੰ ਉਹ ਮਾਰਦਾ ਪਿਆ ਸੀ ਨਾ, ਆਪਣੇ ਆਪ ਨੂੰ ਇੱਦਾਂ ਸੱਟਾਂ ਮਾਰਦਾ ਪਿਆ ਸੀ। ਮੈਂ ਤਾਂ ਉਹਨੂੰ ਰੋਕਣ ਤਾਂ ਗੱਲਾਂ ਕਰਦੇ ਕਿ ਉਹਦਾ ਦਿਮਾਗ ਥੋੜ੍ਹਾ ਜਿਹਾ ਡਿਵਰਟ ਹੋਵੇ ਨਾ। ਤੇ ਲੋਕੀ ਇੰਨੇ ਗਲਤ ਕਮੈਂਟ, ਪਰ ਸਪੋਰਟ 'ਚ ਬਹੁਤ ਜ਼ਿਆਦਾ ਜਾਣੇ ਆ। ਜੇ 100% 'ਚੋਂ ਕਹੀਏ 80% ਲੋਕੀ ਆਪਣੀ ਸਪੋਰਟ 'ਚ ਆ, 20% ਆ ਜਿਹੜੇ ਹੁੰਦੇ ਹੀ ਆ ਨਾ ਚਵਲ ਲੋਕ। ਤੇ ਕਹਿੰਦਾ ਤੈਨੂੰ ਪਹਿਲਾਂ ਵੀਡੀਓ ਬਣਾਉਂਦੀ ਸਾਲ, ਮੈਨੂੰ ਟਰੱਕ 'ਚੋਂ ਪਹਿਲਾਂ ਨਿਕਲਦੇ ਉਹਨਾਂ ਨੇ ਪੁੱਛਿਆ ਕਿ ਤੁਹਾਡੇ ਟਰੱਕ 'ਚੋਂ ਕੋਈ ਸਟੈਸ਼ ਤਾਂ ਨਹੀਂ ਨਿਕਲਿਆ? ਜੇ ਬਾਅਦ 'ਚ ਨਿਕਲਿਆ ਮੇਰੀ ਪਾਣੀ ਦੀ ਬੋਤਲ ਉਹਦੇ ਕੋਲ, ਮੇਰੇ ਫਿੰਗਰਪ੍ਰਿੰਟ ਉਹਦੇ ਤੇ। ਕਿੰਨੇ ਪੰਗੇ ਸੀ। ਸੋ ਟਰਾਈ ਟੂ ਅੰਡਰਸਟੈਂਡ, ਐਵੇਂ ਭੋਰਿਆ ਨਾ ਕਰੋ, ਥੋੜ੍ਹਾ ਜਿਹਾ ਸਮਝਿਆ ਕਰੋ ਕੀ ਚੱਲਦਾ ਹੁੰਦਾ। ਸੱਚੀ ਜਿਹੜੇ 20% ਦਾ ਸੱਚੀ ਜਲੂਸ ਕੱਢਦਾ। ਪਰ ਜਾਂ ਤਾਂ ਮੈਨੂੰ ਕੁਛ ਕਹਿਣ ਦੀ ਲੋੜ ਹੀ ਨਹੀਂ ਪੈਂਦੀ, ਆਪ ਹੀ ਇੱਕ ਦੂਜੇ ਜਨਤਾ ਐਸੀ ਵੇਲ ਲੱਗੀ ਆ, ਪਤਾ ਨਹੀਂ ਕਾਹਤੋਂ ਆਪਸ 'ਚ ਲੜੀ ਜਾਂਦੇ ਆ। ਜਿਹਨਾਂ ਨਾਲ ਲੜਨਾ ਉਹਨਾਂ ਨਾਲ ਲੜਦੇ ਨਹੀਂ ਆ, ਜਿਹੜਾ ਨਾਲ ਨਹੀਂ ਲੜਨਾ ਚਾਹੀਦਾ ਆ ਉਹਨਾਂ ਨਾਲ ਲੜਨ ਲੱਗੇ ਆ। ਵਾਹ ਜੀ ਵਾਹ। ਚਲੋ ਦੁੱਧ ਹੋ ਗਿਆ ਗਰਮ, ਜਿੱਦਾਂ ਪਤਾ ਪਾਰਲੇ ਖਾ ਕੇ ਸ਼ਕਤੀ ਆਵੇ ਆਪਣੇ ਵਿੱਚ। ਡੋਲਾ ਹੈ ਨਹੀਂ, ਉੱਦਾਂ ਹੀ ਮੈਂ ਦਿਖਾ ਰਿਹਾ ਜੀ ਫਲੈਕਸ। ਤੇ ਡੋਲੇ ਵਾਲਾ ਬੰਦਾ ਵੀ ਹੈਗਾ ਸਾਡੇ ਕੋਲ, ਬਤਾਨ ਤਾਂ ਉਹਦੀ ਫੋਟੋ ਲਾ ਆਉਂਦਾ ਸਾਈਡ ਤੇ, ਰਹਿਣ ਦੇ ਭਰਾ ਯਾਰੀ ਬਹੁਤ ਜਲਦੀ ਲੱਗਦੀ ਆ। ਤੇ ਚਲੋ ਫਿਰ ਦੁੱਧ ਪੀਏ ਦਾ ਵਾ, ਤੇ ਇੱਥੋਂ ਨਿਕਲੀਏ ਹੁਣ 90 ਦਾ। ਦੇਖੀ ਕੀ ਹਾਲ ਆ, ਸਵੇਰੇ ਡਿਲੀਵਰੀ ਕਰਨੀ ਬਹੁਤ ਜ਼ਰੂਰੀ ਆ, ਮਤਲਬ ਆਪਾਂ ਰਾਤ ਨੂੰ ਉੱਥੇ ਪਹੁੰਚ ਜਾਣਾ ਆ। ਸੋ ਦੇਖਦੇ ਹਾਂ ਕੀ ਹੁੰਦਾ। ਨਾ ਮੰਦਾ ਹਾਲ ਆ ਨਾ ਹਾਈਵੇ ਦਾ, ਵੋਇਮਿੰਗ ਦਾ 90 ਆ, ਤੇ ਆਹ ਜੇ ਫੇਰ ਬੈਟਰ ਆ 212 ਦਾ, ਇਹਦੇ ਤੋਂ ਵੀ ਬੁਰਾ ਹਾਲ ਆ। ਬਲੋਇੰਗ ਸਨੋ, ਰਿਡਿਊਸ ਸਪੀਡ, ਰੈਸਟ ਏਰੀਆ ਕਲੋਜ਼ਡ, ਓਕੇ ਬਲਾ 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 ਬਲਾ। ਤੇ 212 ਦਾ ਇਹ ਤੋਂ ਵੀ ਬੁਰਾ ਹਾਲ। ਉਸ ਤੋਂ ਬਾਅਦ ਜਿਹੜਾ ਇੱਕ ਹੋਰ ਹਾਈਵੇ ਆ 94, ਉਹਦਾ ਤਾਂ ਬੇੜਾ ਹੀ ਗਰਕ ਹੋਇਆ ਆ। ਇੱਥੇ ਫੇਰ ਮੈਂ ਹਜੇ ਸਹੀ ਤੁਰਿਆ, ਪਰ ਅਜੇ ਮੈਂ ਵੋਇਮਿੰਗ 'ਚ ਆ। ਜਦੋਂ ਰੈਪਿਡ ਸਿਟੀ ਬਣਨਾ ਨਾ ਬਾਈ, ਉੱਥੇ ਖਲਾਰਾ ਪਿਆ ਆ ਬਹੁਤ ਜ਼ਿਆਦਾ, ਅੱਗੇ ਜਾ ਕੇ ਮੈਨੂੰ ਮਿਲਣਾ ਆ। ਚਲੋ ਕੋਈ ਨਹੀਂ, ਦੇਖੀ ਜਾਓ, ਨਿਆਰੇ ਨਾਲ ਤੁਰੇ ਰਵਾਂਗੇ ਆਪਾਂ। ਦੇਖੋ ਕਿੰਨਾ ਖਰਾਬ ਹੋਇਆ ਆ ਰੋਡਾਂ ਦਾ ਹਾਲ, ਦੇਖੋ। ਓਏ ਹੋਏ, ਚਲੋ ਚਲੀਏ। ਬਸ ਹੁਣ ਮੈਂ ਇੱਥੋਂ ਘੰਟਾ ਹੀ ਚਲਾਉਣਾ, ਫਿਰ ਆਪਾਂ ਸੌਂਦੇ ਆ। ਤੇ ਫਿਰ 4 ਘੰਟੇ ਦੀ ਡਰਾਈਵ ਰਹਿ ਜਾਣੀ ਆ। ਫਿਰ ਦੂਰ ਕਿਉਂ ਨਹੀਂ ਬੰਦ ਹੋ ਰਿਹਾ, ਵੀ ਠੰਡ ਲੱਗਦੀ। ਤੇ ਫਿਰ ਆਪਾਂ 4 ਘੰਟੇ ਦੀ ਡਰਾਈਵ ਰਹਿ ਜਾਣੀ ਆ, ਉਹ ਆਪਾਂ ਸਵੇਰੇ ਚਲਾਵਾਂਗੇ। ਫਿਰ ਸਵੇਰ ਨੂੰ ਆਪਾਂ ਲੋਡ ਲਾ ਦਾਂਗੇ। ਬਾਏ ਬਾਏ ਗਾਈਜ਼। ਮੈਂ ਸੋਚਿਆ ਸੀ ਆਪਾਂ ਅੱਗੇ ਜਾ ਕੇ ਸੌਵਾਂਗੇ। ਰੋਡ ਦਾ ਹਾਲ ਦੇਖੋ, ਰੋਡ ਵੀ ਨਹੀਂ ਕਲੀਨ ਕੀਤਾ ਯਾਰ। ਥੋੜਾ ਜਿਹਾ ਮੈਂ ਅੱਗੇ ਜਾਣਾ ਸੀਗਾ, 50 ਮੀਲਾਂ ਮੇਰੀ ਉੱਥੇ ਬੁੱਕ ਮੁੱਕਣੀ ਸੀਗੀ, ਪਰ ਹੁਣ ਆਪਾਂ ਰੁਕਣ ਨੂੰ ਵੀ ਨਹੀਂ ਕਿਤੇ ਜਗ੍ਹਾ ਮਿਲਦੀ। ਮੈਂ ਰੈਸਟ ਏਰੀਆ ਦੇਖ ਰਿਹਾ, ਮੇਰੇ ਖਿਆਲ ਨਾਲ ਆ ਹੀ ਰਿਹਾ ਆ, ਉੱਥੇ ਲਾ ਕੇ ਸੌਂਦੇ ਆ। ਬਾਹਲਾ ਹੀ ਮੰਦਾ ਹਾਲ ਆ ਹਾਈਵੇ ਦਾ, ਬਾਹਲਾ ਹੀ ਮੰਦਾ। ਚਲੋ ਲੱਭਦੇ ਆ ਕੋਈ ਜਗ੍ਹਾ ਯਾਰ। ਲੋ ਵੀ ਸ਼ੁਕਰ ਹੈ ਰੈਸਟ ਏਰੀਆ ਆ ਗਿਆ, ਇੱਥੇ ਕਰਦੇ ਆ ਪਾਰਕ ਤੇ ਸੋਈਏ। ਕੋਈ ਨਹੀਂ ਭਰਾਵਾ, ਜਾਣ ਜਾਣਾ ਪਿਆਰੀ ਆ, ਹੋਰ 20 ਮੀਲਾਂ ਨੂੰ ਕੋਈ ਫਰਕ ਨਹੀਂ ਪੈਣਾ ਹੈਗਾ। ਆ ਇੱਥੇ ਰੈਸਟ ਏਰੀਆ ਹੈਗਾ, ਪਿੰਗਾ ਟੇਢਾ ਕਰਕੇ ਟਰੱਕ ਲਾਉਣਾ ਪੈਣਾ, ਪਾਰਕਿੰਗ ਮਿਲਣੀ ਨਹੀਂ ਆ। ਹਾਲ ਦੇਖੋ ਯਾਰ ਕੀ ਆ, ਸਾਲੇ ਕਲੀਨ ਵੀ ਨਹੀਂ ਕੀਤਾ, ਇੱਦਾਂ ਹੀ ਪਈ ਆ ਸਨੋ। ਘੱਟੋ ਘੱਟ ਨਹੀਂ 3-3 4-4 ਇੰਚ ਸਨੋ ਆ। ਉਹ ਪਾਰਕਿੰਗ ਹੈਗੀ, ਬਸ ਠੀਕ ਆ, ਇੱਥੇ ਲਾਉਂਦੇ ਆ, ਰੋਟੀ ਪਾਣੀ ਖਾਂਦੇ ਆ ਤੇ ਸੌਂਦੇ ਆ। ਆਪਣਾ ਮੋਰੇ ਇੰਜਨ ਕਵਰ ਆ, ਉਹਦੇ ਕਰਕੇ ਫਿਰ ਨਾਲੇ ਹਾਰਡਨ ਤੋਂ ਡੀਜ਼ਲ ਪਵਾਇਆ ਆ, ਤੇ ਇੰਨੀ ਉਹ ਵੀ ਨਹੀਂ ਹੋਣੀ, ਕੀ ਉਹਨੂੰ ਕਹਿੰਦੇ ਆ, ਡੀਜ਼ਲ ਵੀ ਨਹੀਂ ਫਰੀਜ਼ ਹੋਣਾ। ਵਾਹ ਬਾਈ, ਕਰੀਏ ਪਾਰਕ। ਚਲੋ ਲੱਭੀਏ ਪਾਰਕਿੰਗ ਤੇ ਕਰਕੇ ਤੇ ਸੋਈਏ। ਆਹ ਦੇਖੋ ਤੁਹਾਡੀ ਨੂੰ ਬਾਬਾ ਜੀ ਮਿਹਰ ਰੱਖਿਓ, ਸਵੇਰ ਨੂੰ ਪਤਾ ਨਹੀਂ ਕਿੱਦਾਂ ਦਾ ਹੋਣਾ ਹਾਈਵੇ, ਕਿੱਦਾਂ ਦਾ ਨਹੀਂ। ਵੀ ਬਾਈਓ ਪਾਰਕਿੰਗ ਮਿਲ ਗਈ ਆ ਆਪਾਂ ਨੂੰ, ਤੇ ਟਰੱਕ ਆਪਾਂ ਬੰਦ ਕਰਨਾ ਨਹੀਂ ਆ ਕਿਉਂਕਿ ਟੈਂਪਰੇਚਰ ਇੱਥੇ ਹੈਗੀ ਠੰਡ।
ਸੋ ਇਹਨੂੰ ਔਨ ਕਰਕੇ ਨਿਊਟਰਲ ਆ ਟਰੱਕ ਆਰਪੀਐਮ ਇਹਦੇ ਵਧਾ ਦਈਏ ਥੋੜੇ ਜਿਹੇ। ਚੱਕੋ ਆਰਪੀਐਮ ਚੱਲ ਗਏ 650 ਤੇ ਜਦੋਂ ਡੈਫ ਨੂੰ ਲੋਡ ਪੈਣੀ ਆ ਇਹਨੇ ਆਪ ਹੀ ਔਨ ਕਰ ਦੇਣਾ। ਤੇ ਹੁਣ ਸੌਂਦੇ ਆ, ਰੋਟੀ ਖਾਈਏ, ਭੁੱਖ ਲੱਗੀ ਆ। ਤੇ ਪਤਾ ਕੀ ਯਾਰ ਇੱਥੇ ਹੁਣ ਮੈਂ ਚਲਾਉਣ ਨੂੰ ਚਲਾਈ ਜਾਂਦਾ, ਹੌਲੀ ਹੌਲੀ ਚੱਲ ਜਾਂਦਾ 10-20 ਦੀ ਸਪੀਡ ਤੇ ਜਾਂ 30 ਕੋਈ ਫਾਇਦਾ ਹੈ ਨਹੀਂ ਗਾ। ਰੱਬ ਨਾ ਕਰੇ ਕੁਛ ਵੀ ਹੋ ਗਿਆ ਨਾ, ਲਾਇਸੈਂਸ ਦੇ ਵੀ ਚੜਨਾ, ਟਰੱਕ ਵੀ ਬਣਾਵਾਂਗੇ ਆਪਣਾ, ਲੋਡ ਵੀ ਖਿਲਰੂਗਾ, ਬਹੁਤ ਕੁਝ ਹੋਣਾ। ਲੋਡ ਭਾਰਾ ਆ ਮੈਨੂੰ ਪਤਾ, ਮੈਂ ਜਾ ਸਕਦਾ ਹੌਲੀ ਹੌਲੀ, ਪਰ ਜਿੱਦਾਂ ਹਵਾ ਚੱਲਦੀ ਪਈ ਹੈ ਨਾ ਇੱਕਦਮ ਹੀ ਟਰੱਕ ਸਲਾਈਡ ਹੋਣਾ ਹੈ। ਜੇ ਸਲਾਈਡ ਹੋ ਗਿਆ ਤਾਂ ਜਲੂਸ ਨਿਕਲ ਜਾਣਾ। ਉੱਦਾਂ ਮੇਰੀ ਬੁੱਕ ਇੱਥੋਂ ਹੋਰ ਅੱਧਾ ਘੰਟਾ ਚੱਲਣੀ ਸੀਗੀ, ਇਸ ਤੋਂ ਵੱਧ ਚੱਲਣੀ ਨਹੀਂ ਹੈ ਨਾ। ਤੇ ਉਹੀ ਅੱਧਾ ਘੰਟਾ ਆਪਾਂ ਪਹਿਲਾਂ ਸੋ ਜਾਂਦੇ ਆ, ਐਡਾ ਕੋਈ ਲੈਣ ਦੇਣ ਤਾਂ ਹੈ ਨਹੀਂ। ਚਲੋ ਹੁਣ ਸੋਈਏ, ਸਵੇਰੇ ਦੇਖਦੇ ਹਾਂ ਕੀ ਕਰਨਾ ਕੀ ਨਹੀਂ, ਮਤਲਬ ਕਿੱਦਾਂ ਦਾ ਰੋਡ ਮਿਲਦਾ ਕਿੱਦਾਂ ਦਾ ਨਹੀਂ। ਅੱਜ ਫਿਰ ਸਨੋ ਸਟਾਰਮ ਦੱਸਿਆ ਆ ਇੱਥੇ, ਸੋ ਇਹੀ ਹਾਲ ਰਹਿਣਾ। ਉੱਦਾਂ ਵਧੀਆ ਹੋਇਆ ਆਪਣਾ ਇੱਧਰ ਟਰੱਕ ਲੱਗ ਗਿਆ ਆ। ਮੇਨ ਰੌਲਾ ਸੀਗਾ ਇੱਧਰ ਆਪਣੇ ਡੀਜ਼ਲ ਵਾਲੇ ਫਿਲਟਰ ਹੈਗੇ ਆ ਇੱਧਰ, ਹੈ ਨਾ, ਇੱਧਰੋਂ ਹਵਾ ਨਹੀਂ ਪੈਣੀ ਹੈਗੀ ਤੇ ਮੋਰੇ ਸ਼ੀਟ ਲੱਗੀ ਆ। ਸੋ ਆਪਣੇ ਫਿਲਟਰਾਂ ਨੂੰ ਨਹੀਂ ਕੋਈ ਰੌਲਾ ਪੈਣਾ ਹੈਗਾ। ਉੱਧਰ ਮੇਰੇ ਕੋਈ ਵੀ ਫਿਲਟਰ ਹੈ ਨਹੀਂ, ਕਿਉਂਕਿ ਕਈਆਂ ਦੇ ਨਾ ਉੱਧਰ ਡੈਪਕੋ ਦਾ ਉੱਧਰ ਲੱਗੇ ਆ ਫਿਲਟਰ, ਮੇਰੇ ਵਾਲਾ ਇੱਧਰ ਹੀ, ਦੋਨੇ ਸਾਰੇ ਇੱਧਰ ਆ ਫਿਲਟਰ। ਜਿਹੜਾ ਵਾਟਰ ਸੈਪਰੇਟ ਕਰਦਾ ਉਹ ਵੀ ਮੇਰਾ ਇੱਧਰ ਲੱਗਾ ਆ, ਜਿਹੜਾ ਨਾਰਮਲ ਡੀਜ਼ਲ ਵਾਲਾ ਫਿਲਟਰ ਉਹ ਵੀ ਇੱਧਰ ਲੱਗਾ। ਨਹੀਂ ਤਾਂ ਕਈਆਂ ਦੇ ਕੀ ਹੁੰਦਾ ਇੱਕ ਫਿਲਟਰ ਉੱਧਰ ਲੱਗਾ ਹੁੰਦਾ ਆ, ਇੱਕ ਫਿਲਟਰ ਇੱਧਰ ਲੱਗਾ। ਮੇਰੇ ਇੱਦਾਂ ਨਹੀਂ ਆ, ਮੇਰੇ ਦੋਨੇ ਇੱਧਰ ਆ। ਸੋ ਇੱਧਰ ਟਰੱਕ ਲੱਗਾ, ਵਾਲ ਹੈਗੀ ਆ, ਹਵਾ ਇੱਧਰੋਂ ਪੈਣੀ ਨਹੀਂ, ਉੱਧਰੋਂ ਬਲਿਜ਼ਰਡ ਚੱਲਦਾ ਪਿਆ। ਅਸਲ 'ਚ ਬਲਿਜ਼ਰਡ ਬਹੁਤ ਗੰਦਾ ਆ। ਉਹ ਦੇ ਸਕਦੇ ਤੁਸੀਂ, ਉਹ ਦੇਖੋ ਇੱਧਰ ਚੱਲਦਾ, ਹੁਣ ਉੜ ਨੂੰ ਹਟ ਗਈ। ਉਹ ਦੇਖੋ ਇੱਦਾਂ ਹਵਾ ਚੱਲਦੀ ਆ, ਇੱਥੋਂ ਹਿਸਾਬ ਲਾ ਲਓ ਆ ਝੰਡੇ ਕਿੱਦਾਂ ਝੂਲਦੇ ਪਏ ਆ। ਸੋ ਚਲੋ ਕੋਈ ਨਹੀਂ, ਹੁਣ ਰੋਟੀ ਖਾਈਏ ਤੇ ਸੋਈਏ, ਸਵੇਰ ਦੇਖਦੇ ਕੀ ਕਰਨਾ। ਲਾਈਟ ਦਾ ਵਿਊ ਇੱਦਾਂ ਦਾ ਹੁੰਦਾ ਆ, ਰੈੱਡ ਲਾਈਟਾਂ, ਫਿਰ ਵਿੱਚ ਆਹ ਬਲੂ ਲਾਈਟ, ਤੇ ਪਿੱਛੇ ਦਾ ਤੁਹਾਨੂੰ ਪਤਾ ਹੀ ਆ, ਪਿੱਛੇ ਦਾ ਤਾਂ ਸੇਮ ਹੀ ਆ। ਸੋ ਫਰੰਟ ਦਾ ਆ ਕੁਛ ਵਿਊ ਆ, ਸੋਹਣਾ ਲੱਗਦਾ ਹੈ ਨਾ।